पुलिस वालों किसानों से किए गए परचे रद्द कराने लिए किसानों ने दाणा मंडी में किया भारी इकट्ठा। विशेष तौर पर पहुंचे लखा सिधाणा। संयुक्त मोर्चे के सदे अनुसार अज भी नवी दाणा मंडी विखे वख-वख किसानां जथेबंदियां वालों किसानों से किए गए पुलिस प्रशासन वालों परचे रद्द कराने लिए एक भरवा इकट्ठा किया गया, जिस विच विशेष तौर पर समाज सेवी आगू लखा सिंह सिधाणा, पंजाब तो वख-वख जथेबंदियां दे आगू पहुंचे और पंजाब सरकार के खिलाफ नारेबाजी की। इस मौके वख-वख जथेबंदियां दे किसानों का कहना है कि वोटा मंगण वालियां वख-वख पार्टी के दबाव से ही किसानों से यह नजायज़ परचे किए गए। मोगा तो भजन लाल की रिपोर्ट, लाइव भारत। देखो जी, जिहड़ा कल दा मोगा दे विच आपां नूं सारयां नूं पता जो प्रॉब्लम आई है, एजिटेशन इन्होंने रल के किया किसान जथेबंदियां ने, और उहदे किसान जथेबंदियां दा जिहड़ा एजिटेशन चल रहा सीगा अगेंस्ट द पोलीटिकल रैली ऑफ वन ऑफ द सीनियर लीडर्स ऑफ पंजाब, उहदे विच जिहड़ी एजिटेशन दे विच जो हथों पाई हुई है, जो भी होया उहदे विच एक परचा दर्ज हो गया 17 लोगों के अगेंस्ट, और ये सारी जथेबंदी अज उस परचे नूं रद्द कराने लई जां उहदे विच अपने उहदी कार्रवाई दे लई साडे कोल इन्हां ने अप्रोच किया, और उहदे लई इन्हां ने पहलां इह धरना लाया जिहड़ा कट किया गा, और साडे तों इह मंग करदे आ कि परचे नूं रद्द किया जाए। वी हैव अश्योर्ड दैम दैट वी विल डिलीवर जस्टिस। असी इत्थे स्टेज दे उत्ते खड़े होके इन्हां गल्लां दे फैसले नहीं हो सकते। वी आर गोइंग टू गो इन टू द डिटेल्स ऑफ द मैटर। जिहड़े बंदे इहनां दे इंजर्ड है उन्हां नूं अश्योर किया, उन्हां नूं असी कोई गल नहीं, उन्हां दा बनदा इलाज भी करवा। सर कदों तक अल्टीमेटम दिता वी पुलिस कदों तक इह इहनां नाल गल्लबात? देखो, ना तो उत्थे मौके ते इहनां ने कोई डेट अनाउंस की है, तो ना ही मैनूं मंग पत्र दे विच कुछ दिख रहा है इहो जिहा। यू कैन हैव अ कॉपी ऑफ दिस, बट वी विल ट्राई टू डू इट एट द अर्लीएस्ट। सर की इहो जिहा मसला मसले दे विच परचे सर कैंसल हो सकदा सर? जो कल किसानों ते मजदूरां ते लाठीचार्ज होया, इत्थे जो तशद्दुद ढाया गया पुलिस वल्लों ते नाल जिहड़े बादल दल दे गुंडियां वल्लों, उहदे संबंध च नाले देखो इत्थे डांगां मारियां गईयां, लत्तां बाहां दे उत्ते सिर पाड़े गए, पग्गां लाईयां गईयां, नाले घट्टो घट 250 के करीब जिहड़े किसान ने जां मजदूर ने उन्हां दे उत्ते मुकदमे दर्ज कर दिते गए। सो इस संबंध च आपां एक पासे देख रहे हां कि कुछ दिन पहलां करनाल दे विच इक जिहड़ा इस तरह दा माहौल बनिया, किवें किसानां दे सिर पाड़े, किवें उन्हां दीआं हड्डियां तोड़ दित्तियां गईआं, किवें अक्खां दी रोशनी चली गई, उही वर्तारा पंजाब सरकार ने भी इत्थे कल देखण नूं मिलिया। एक पासे आपां देखदे हां कि पंजाब दा मुख्यमंत्री हरियाणा दे मुख्यमंत्री खट्टर नूं इह कह रिहा है कि तुहाडी बीजेपी दी हकूमत है जिहड़ी, उह जुल्म ढा रही है, ते दूजे पासे पंजाब सरकार की कर रही है? इह कल्ले मुकदमे आ जिहड़े उह मोगे नहीं दर्ज होए, माछीवाड़े भी दर्ज होए ने, जिथे जिथे भी बादल दीआं रैलियां दा विरोध करन दे लई किसान मजदूर पहुंचे ने, उत्थे उत्थे इह जिहड़े मुकदमे दर्ज कीते गए आ। देखो, बादलों दी रैलियां दा जां कांग्रेस दी रैलियां जां कोई भी सियासी धिर आ उहदीआं रैलियां दा विरोध करन दा कारण की है? कारण इक्को ही है कि असीं समझदे हां वी जिहड़े इह काले कानून है जां जिन्हां हालातां च पंजाब पहुँच गया, इह सारे वर्तारे दे जिम्मेवार कल्ले जे आपां समझदे हां वी सेंटर दी सरकार है, मोदी है चाहे कांग्रेस है, उह कल्ले जिम्मेवार नहीं है। इहदे जिम्मेवार इत्थों दीआं जिहड़ियां सत्ता दे उत्ते काबज रहीआं धिरां ने, चाहे पहलां अकाली दल रहा होवे चाहे हुण कांग्रेस ही है, वो भी बराबर दे जिम्मेवार आ। सो ये रोह है, ये गुस्सा है पंजाब दे लोकां दा कि तुसीं सानूं सड़कां ते लियाता, साल तो उपर सानूं हो गया समां दिल्ली बैठिआं नूं संघर्ष दे विच, 600 दे करीब साडियां जानां चलीआं गईआं, किन्ने बंदिआं नूं जेलां दे विच तुन्नया गया, कुट्टिआ गया दिल्ली पुलिस द्वारा, की कुछ हुण तक वापर चुक्किआ, पर इहदे बावजूद भी तुसीं हले पिंडां च आ के सियासी रैलियां करदे आ, तुसीं आपदीआं 2022 वालीआं वोटां पक्कीआं करन नूं फिरदे आ। किसान साडे ਕਈਆਂ ਨੂੰ 8-8 ਮਹੀਨੇ ਹੋ ਗਏ, 7-7 ਮਹੀਨੇ ਹੋ ਗਏ, ਜਿਨ੍ਹਾਂ ਨੇ ਆ ਕੇ ਆਪਣੇ ਘਰ ਦਾ ਮੂੰਹ ਨਹੀਂ ਦੇਖਿਆ, ਦਿੱਲੀ ਬੈਠੇ ਆ। ਸੋ ਇਹ ਰੋਹ ਹੈ, ਗੁੱਸਾ ਹੈ, ਇਹਦਾ ਪ੍ਰਗਟਾਵਾ ਲੋਕ ਕਰਨ ਲਈ ਆਉਂਦੇ ਨੇ, ਪਰ ਉੱਤੋਂ ਜਿਹੜਾ ਤਸ਼ੱਦਦ ਢਾਇਆ ਜਾਂਦਾ ਹੈ ਅਤੇ ਉੱਤੋਂ ਮੁਕੱਦਮੇ ਦਰਜ ਕਰਕੇ ਇਸ ਲੋਕ ਲਹਿਰ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਇਹ ਕੱਟ ਰੱਖਿਆ। ਸਧਾਣਾ ਸਾਹਿਬ, ਅਕਾਲੀ ਦਲ ਕਹਿੰਦਾ ਹੈ ਕਿ ਜਿਹੜੇ ਵਰਕਰ ਇੱਥੇ ਆਉਂਦੇ ਨੇ ਕਿਸਾਨਾਂ ਦੇ ਰੂਪ 'ਚ, ਉਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਹੁੰਦੇ ਨੇ, ਉੱਧਰੋਂ ਆਮ ਆਦਮੀ ਪਾਰਟੀ ਦੇ ਮੀਥੇਅਰ ਕਹਿੰਦੇ ਕਿ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ ਸਿਰਫ ਅਤੇ ਸਿਰਫ ਕਿਸਾਨ ਹੀ ਅਜੇ ਕੁਛ ਕਰ ਰਹੇ ਆ। देखो जी, वर्कर जिहड़ी आपां गल करदे आ ना, वर्कर सारियां धिरां नाल जुड़े हुए किसान ही ने,
ਪਿੰਡਾਂ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਕਿ ਜਿਹੜੇ ਬੰਦੇ ਆ ਜਿਹੜੇ ਜ਼ਮੀਨਾਂ ਵਾਲੇ ਨੇ ਖੇਤ ਆ ਜਿਨ੍ਹਾਂ ਕੋਲ ਜਾਂ ਜਿਹੜੇ ਮਜ਼ਦੂਰੀ ਕਰਨ ਵਾਲੇ ਬੰਦੇ ਨੇ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੋਏ ਨੇ। ਅਕਾਲੀਆਂ ਨਾਲ ਵੀ ਜੁੜੇ ਹੋਣਗੇ, ਉਹ ਕਾਂਗਰਸੀਆਂ ਨਾਲ ਵੀ ਜੁੜੇ ਹੋਣਗੇ, ਆਮ ਆਦਮੀ ਪਾਰਟੀ ਨਾਲ ਵੀ ਜੁੜੇ ਹੋਣਗੇ। ਪਰ ਵੱਡੀ ਗੱਲ ਇਹ ਆ ਦੇਖਣ ਵਾਲੀ ਕਿ ਸਾਡੇ ਲੋਕਾਂ ਦੇ ਵਿੱਚ ਰੋਹ ਆ ਜਿਹੜਾ ਸਮੁੱਚੇ ਕਿਸਾਨ ਕਰ ਰਹੇ ਆ। ਹਾਂ ਠੀਕ ਆ, ਚੰਦ ਕੁ ਬੰਦੇ ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ ਯਾਰ, ਪਰਸੋਂ ਸੁਖਬੀਰ ਦਾ ਇੱਕ ਬਿਆਨ ਆਉਂਦਾ ਸ਼ਾਇਦ ਮੱਤੇਵਾੜੇ ਦਾ ਜਾਂ ਮਾਸੀਵਾੜੇ ਦਾ, ਕਿ ਅਸੀਂ ਤਾਂ ਨਹੀਂ ਚਾਹੁੰਦੇ ਕਿ ਮਾਹੌਲ ਖਰਾਬ ਹੋਵੇ, ਜੇ ਅਸੀਂ ਇੱਕ ਇਸ਼ਾਰਾ ਕਰਤਾ ਤਾਂ ਭਾਲੀ ਨਹੀਂ ਥਿਆਉਣੀ। ਇਹਦਾ ਮਤਲਬ ਤੁਸੀਂ ਲੋਕਾਂ ਦਾ ਖੂਨ ਵਹਾਉਣਾ ਚਾਹੁੰਦੇ ਆ, ਤੁਸੀਂ ਲੋਕਾਂ ਨੂੰ ਮਰਵਾਉਣਾ ਚਾਹੁੰਦੇ ਆ। ਤੁਸੀਂ ਭਾਈਚਾਰਾ ਤਾਂ ਪਹਿਲਾਂ ਨਹੀਂ ਛੱਡਿਆ ਪਿੰਡਾਂ 'ਚ, ਸਿਆਸੀ ਧਿਰਾਂ ਨੇ ਸਾਡਾ ਭਾਈਚਾਰਾ ਤਾਰ ਤਾਰ ਕਰਤਾ ਪਿੰਡਾਂ ਦਾ, ਹੁਣ ਇਹ ਚਾਹੁੰਦੇ ਵੀ ਲੋਕ ਆਪਸ ਵਿੱਚ ਲੜ ਕੇ ਮਰਨ। ਯਾਰ ਜੇ ਮਰਨਾ ਲੜਨਾ ਤੁਸੀਂ ਲੜੋ ਨਾ, ਇੱਕ ਪਾਸੇ ਕੈਪਟਨ ਮੈਦਾਨ 'ਚ ਆ ਜਾਂਦਾ ਕਿ ਭਾਈ ਤੂੰ ਆ ਜਾ, ਤੁਸੀਂ ਦੇਖ ਲਓ ਕੱਢ ਲਓ ਕੱਟਾ ਕੱਟੀ, ਲੋਕਾਂ ਨੂੰ ਕਿਉਂ ਮਰਵਾ ਰਹੇ ਹਾਂ। ਜਾਂ ਦੂਜੀ ਮੈਂ ਗੱਲ ਕਹਿੰਦਾ ਯਾਰ ਵੀ ਤੂੰ ਐਡੀਆਂ ਐਡੀਆਂ ਧਮਕੀਆਂ ਦਿੰਦਾ ਕਿ ਅਸੀਂ ਇੱਕ ਇੱਥੇ ਭਾਲਿਆ ਨਹੀਂ ਉੱਥੇ ਆਉਣਾ, ਮੈਂ ਕਹਿੰਦਾ ਤੇਰੀ 55 ਸਾਲ ਦੀ ਉਮਰ ਹੋਣੀ ਹੈ, ਅਸੀਂ ਇੱਕ 75-80 ਸਾਲ ਦਾ ਕਿਸਾਨ ਬਜ਼ੁਰਗ ਤੇਰੇ ਮੁਕਾਬਲੇ ਛੱਡ ਦਿੰਦੇ ਹਾਂ, ਜੇ ਨਾ 2 ਮਿੰਟਾਂ 'ਚ ਗੋਡਿਆਂ 'ਤੇ ਲੈ ਲਿਆ ਤਾਂ ਕਹੀਂ ਨਾ ਕਹੀਂ ਨਾ। ਇਹਨਾਂ ਗੱਲਾਂ 'ਚ ਕੀ ਤਾਂਤਾ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ। ਐਡਾ ਕਿਹੜਾ ਮਗਰ ਪਿਆ ਹੋਇਆ ਵੋਟਾਂ 'ਚ ਹਲੇ ਵਕਤ ਪਿਆ। ਅਸੀਂ ਤਾਂ ਕਹਿੰਦੇ ਕੋਈ ਵੀ ਸਿਆਸੀ ਧਿਰ ਜਿੰਨਾ ਚਿਰ ਇਸ ਮੋਰਚੇ ਦਾ ਕੋਈ ਸਿਰਾ ਨਹੀਂ ਲੱਗਦਾ ਉਹ ਪਿੰਡਾਂ 'ਚ ਨਹੀਂ ਆਉਣੀ ਚਾਹੀਦੀ। ਇਹਦਾ ਕਾਰਨ ਕੀ ਹੈ, ਨੁਕਸਾਨ ਹੁੰਦਾ ਨਹੀਂ ਹੋਰ ਹੰਕਾਰ ਬੋਲਦਾ ਨਾ, ਕਿੱਡਾ ਵੱਡਾ ਹੰਕਾਰ ਆ ਬੰਦੇ ਦਾ। ਨਹੀਂ ਦੇਖੋ, ਪਥਰਾਅ ਕਰਨ ਵਾਲੇ ਕੌਣ ਆ, ਇਹ ਇਲਜ਼ਾਮ ਲਾ ਰਹੇ ਨੇ ਕਿਸਾਨਾਂ ਨੇ ਪਥਰਾਅ ਕੀਤਾ, ਕਿਸਾਨ ਪਥਰਾਅ ਨਹੀਂ ਕਰਨਗੇ, ਨੰਬਰ ਇੱਕ। ਦੂਜੀ ਗੱਲ, ਹਾਂ ਜੇ ਕੋਈ ਇੱਧਰੋਂ ਘਟਨਾ ਇਹ ਜੀ ਵਾਪਰੀ ਆ ਤਾਂ ਮੈਂ ਸਮਝਦਾ ਕਿ ਜਾਣ ਬੁੱਝ ਕੇ ਇਹ ਆਪਣੇ ਬੰਦੇ ਵਿੱਚ ਵਾੜਦੇ ਆ, ਉਹਨਾਂ ਤੋਂ ਪਥਰਾਅ ਕਰਾਉਂਦੇ ਆ, ਡਲੇ ਮਰਵਾਉਂਦੇ ਨੇ, ਫਿਰ ਉਹਦੇ ਉਲਟਾ ਜਦੋਂ ਕੱਲ੍ਹ ਪੁਲਿਸ ਨੇ ਵੀ ਡਲੇ ਮਾਰੇ ਚੱਕ ਚੱਕ। ਇਹਨਾਂ ਦੇ ਬੰਦਿਆਂ ਨੇ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਫੋਟੋਆਂ ਦੇਖੀਆਂ ਹੋਣੀਆਂ, ਜਿਹੜੇ ਅਕਾਲੀ ਦਲ ਨਾਲ ਆਏ ਹੋਏ ਬੰਦੇ ਸੀਗੇ, ਬਾਦਲ ਦੇ ਬੰਦਿਆਂ ਨੇ ਲੋਕਾਂ ਦੇ ਉੱਤੇ ਡਲੇ ਮਾਰੇ ਆ, ਪੁਲਿਸ ਨਾਲ ਖੜ ਕੇ ਡੰਡੇ ਵੀ ਮਾਰੇ ਨੇ, ਤਾਂ ਫਿਰ ਉਹ ਕੀ ਮਾਹੌਲ ਕੌਣ ਖਰਾਬ ਕਰਨਾ ਚਾਹੁੰਦਾ। ਦੂਜੇ ਪਾਸੇ ਕਿਹਾ ਜਾ ਰਿਹਾ ਜਾਣਬੁੱਝ ਕੇ ਜੀ ਦੇਖੋ ਜੀ ਰਾਸ਼ਟਰਪਤੀ ਰਾਜ ਨਾਲ ਲਾਗੂ ਹੋ ਜੇ, ਮਾਹੌਲ ਨਾ ਪੰਜਾਬ ਦਾ ਖਰਾਬ ਹੋ ਜੇ। ਮਾਹੌਲ ਕੌਣ ਖਰਾਬ ਕਰਨਾ ਚਾਹੁੰਦਾ ਪੰਜਾਬ ਦਾ, ਲੋਕ ਜਾਂ ਸਿਆਸੀ ਧਿਰਾਂ? ਇਹ ਦੇਖੋ ਸਾਡਾ, ਮੈਂ ਫਿਰ ਕਹਿਣਾ ਸਾਡੇ ਲੋਕ ਇੰਨੇ ਕਮਲੇ ਨਹੀਂ ਵੀ ਕਿਸੇ ਮਗਰ ਨਜਾਇਜ਼ ਚੱਕ ਕੇ ਡਲੇ ਮਾਰਨਗੇ ਜਾਂ ਸੋਟੀਆਂ ਡਾਂਗਾਂ ਚਲਾਉਣਗੇ। ਸਾਡੇ ਲੋਕ ਕਹਿੰਦੇ ਵੀ ਕੋਈ ਵੀ ਲੀਡਰ ਆਉਂਦਾ ਤਾਂ ਸਾਡੇ ਸਵਾਲਾਂ ਦਾ ਜਵਾਬ ਦੇਵੇ। ਇਹ ਹਰ ਇੱਕ ਦਾ ਅਧਿਕਾਰ ਹੈ, ਸਾਨੂੰ ਹੱਕ ਹੈ ਇਸ ਡੈਮੋਕ੍ਰੇਸੀ ਦੇ ਵਿੱਚ ਕਿ ਅਸੀਂ ਕੋਈ ਵੀ ਗੱਲਬਾਤ ਆ ਜਿਹਨੂੰ ਅਸੀਂ ਚੁਣ ਕੇ ਨੁਮਾਇੰਦਾ ਬਣਾ ਕੇ MLA ਭੇਜਦੇ ਹਾਂ, ਕੋਈ MP ਬਣਾ ਕੇ ਭੇਜਦੇ ਹਾਂ, ਸਾਡੇ ਸਵਾਲਾਂ ਦੇ ਜਵਾਬ ਦੇਣ। ਸਵਾਲਾਂ ਦੇ ਜਵਾਬ ਦੇਣ ਤੋਂ ਕਿਉਂ ਭੱਜਦੇ ਆ ਲੋਕ? ਥੋੜ੍ਹੀ ਕਮਲੇ ਆ ਲੋਕ, ਬਿਨਾਂ ਦੇ ਡਲੇ ਚਲਾਉਣਗੇ। ਇੱਥੇ ਆਪਣਾ ਹਰਨੇਕ ਸਿੰਘ ਮਹਿਮੇ ਨੇ ਸਵਾਲ ਕੀਤੇ ਸੁਖਬੀਰ ਬਾਦਲ ਨੂੰ, ਇੱਕ ਵੀ ਜਵਾਬ ਨਹੀਂ ਆਇਆ। ਸੋ ਉੱਥੇ ਨੂੰ ਪਤਾ ਵੀ ਜਵਾਬ ਕੋਈ ਹੈ ਨਹੀਂ ਤਾਂ ਲੋਕਾਂ ਨੂੰ ਲੜਾ ਕੇ ਮਰਵਾ ਦੇ। ਸਾਹਿਬ ਅੱਜ ਦੀ ਜਿਹੜੀ ਰੈਲੀ ਆ ਜਾਂ ਕਹਿ ਸਕ ਧਰਨਾ ਜਿਹੜਾ ਮੀਟਿੰਗ ਆ, ਇਹ ਅੱਜ ਇਸ ਤਰ੍ਹਾਂ ਚੱਲੂਗੀ ਕਿ ਅਣਮਿੱਥੇ ਸਮੇਂ ਲਈ? ਨਹੀਂ ਦੇਖੋ, ਇਹ ਜਿਹੜਾ ਹੈਗਾ ਲੱਗਿਆ ਮੋਰਚਾ, ਇਹ ਜਿੰਨਾ ਚਿਰ ਪਰਚੇ ਨਹੀਂ ਰੱਦ ਹੁੰਦੇ ਇਹ ਚੱਲੂਗਾ, ਇਹਨੂੰ ਅੱਗੇ ਤਿੱਖਾ ਰੂਪ ਵੀ ਦਿੱਤਾ ਜਾਊਗਾ। ਇਹਦਾ ਫੈਸਲਾ ਉੱਥੇ ਜਥੇਬੰਦੀਆਂ ਦੇ ਆਗੂ ਵੀ ਆਏ ਹੋਏ ਨੇ, ਬੈਠੇ ਨੇ, ਉਹ ਜਿਵੇਂ ਕਮੇਟੀ ਸਾਂਝਾ ਕੋਈ ਫੈਸਲਾ ਲਊਗਾ ਉਸ ਤਰੀਕੇ ਨਾਲ ਚੱਲੂਗਾ। ਬਿਲਕੁਲ, ਮੁਜ਼ੱਫਰਨਗਰ ਦੇ ਵਿੱਚ ਸਾਰਾ ਸਾਂਝੇ ਮੋਰਚੇ ਵੱਲੋਂ ਪਰਸੋਂ 5 ਤਰੀਕ ਹੈ, ਵੱਡੀ ਰੈਲੀ ਰੱਖੀ ਗਈ ਹੈ। ਉੱਥੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਚਾਹੇ ਉੱਤਰਾਖੰਡ ਦੇ ਹੋਣ ਜਾਂ UP ਦੇ ਹੋਣ ਜਾਂ ਪੰਜਾਬ ਹਰਿਆਣੇ ਦੇ ਹੋਣ, ਕਿ ਸਾਰੇ ਲੋਕਾਂ ਨੂੰ ਉੱਥੇ ਪਹੁੰਚਣਾ ਚਾਹੀਦਾ। ਇਹ ਤਕਰੀਬਨ 8-10 ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ ਚੁੱਕੇ ਨੇ, ਬਾਕੀ ਹਲੇ ਆ ਰਹੇ ਨੇ। ਸਾਹਿਬ ਨਿਰਭੈ ਸਿੰਘ ਟੁੱਟੀ ਗਏ ਆ ਕਿਰਤੀ ਕਿਸਾਨ ਨੂੰ ਪੰਜਾਬ ਪ੍ਰਧਾਨ, ਉਹਨਾਂ ਵੱਲੋਂ ਸਵੇਰੇ ਫੇਸਬੁੱਕ ਤੇ ਲਾਈਵ ਹੋ ਕੇ ਕਿਹਾ ਗਿਆ ਸਾਡਾ ਕੋਈ ਪ੍ਰੋਗਰਾਮ ਨਹੀਂਗਾ ਅੱਜ ਵੀ ਇੱਥੇ, ਉਹਨਾਂ ਨੇ ਹਮਾਇਤ ਨਹੀਂ ਕੀਤੀ ਤੁਹਾਡੇ ਇਸ ਦੀ, ਕਹਿੰਦੇ ਅਸੀਂ ਬਾਅਦ ਚੋਂ ਪ੍ਰੋਗਰਾਮ ਕਰਾਂਗੇ ਜੋ ਵੀ ਕਰਾਂਗੇ। ਦੇਖੋ ਜੀ, ਇਹ ਤਾਂ ਉਹਦਾ ਜਵਾਬ ਉਹ ਨਿਰਭੈ ਸਿੰਘ ਟੁੱਡੀ ਕੇ ਦੇ ਸਕਦੇ ਆ, ਪਰ ਅਸੀਂ ਤਾਂ ਦੇਖੋ ਸਾਡੀ ਕੋਈ ਜਥੇਬੰਦੀ ਨਹੀਂ ਆ, ਪਰ ਸਾਨੂੰ ਇਹ ਦੁੱਖ ਜ਼ਰੂਰ ਲੱਗਿਆ ਕੱਲ੍ਹ ਕਿਵੇਂ ਸਾਡੇ ਬਜ਼ੁਰਗਾਂ ਦੀਆਂ ਦਾੜੀਆਂ ਪੱਟੀਆਂ ਗਈਆਂ, ਪੱਗਾਂ ਲਾਈਆਂ ਗਈਆਂ, ਕਿਵੇਂ ਉਹਦੇ ਡੰਡੇ ਮਾਰ ਰਹੇ ਆ ਪੁਲਿਸ ਵਾਲੇ ਗਿੱਟਿਆਂ ਦੇ ਉੱਤੇ, ਕਿਵੇਂ ਮੌਰ ਕੁੱਟੇ ਜਾ ਰਹੇ ਆ, ਉਹ ਦੁੱਖ ਆ ਉਹ ਦਰਦ ਆ। ਕਿ ਜੇ ਅੱਜ ਅਸੀਂ ਨਾ ਇਕੱਠੇ ਹੋਏ ਤਾਂ ਫਿਰ ਸਾਡਾ ਕੱਲ੍ਹ ਨੂੰ ਇਹੀ ਹਾਲ ਹੋਣਾ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਇਦੂ ਜ਼ਿਆਦਾ ਇਹਨਾਂ ਲੋਕਾਂ ਨੇ ਕਟਾਪਾ ਚਾੜਨਾ, ਪਤਾ ਨਹੀਂ ਕਿਹੜੇ ਕਿਹੜੇ ਮੁਕੱਦਮਿਆਂ ਦੇ ਵਿੱਚ ਤੁਹਾਨੂੰ ਉਦੋਂ ਸੁੱਟਣਗੇ। ਸੋ ਸਾਡਾ ਇਕੱਠੇ ਹੋਣਾ ਜ਼ਰੂਰੀ ਆ, ਪਾਰਟੀਆਂ ਜਥੇਬੰਦੀਆਂ ਧੜੇਬਾਜ਼ੀਆਂ ਇਹਨਾਂ ਉੱਪਰ ਉੱਠ ਕੇ ਗੱਲ ਕਰੋ, ਕਿਉਂਕਿ ਅੱਜ ਅਸੀਂ ਸਮੁੱਚੇ ਪੰਜਾਬ ਲਈ ਲੜ ਰਹੇ ਹਾਂ, ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਲੜ ਰਹੇ ਹਾਂ। ਐਸਪੀ ਸਾਹਿਬ, ਜੋ ਜਾਣਕਾਰੀ ਅੱਜ ਜਿਹੜਾ ਧਰਨਾ ਪੁਲਿਸ ਪ੍ਰਸ਼ਾਸਨ ਨੇ ਆਸ਼ਵਾਸਨ ਦੇ ਕੇ ਜਿਹੜਾ ਇਹਨਾਂ ਨੂੰ ਚੁਕਾ ਦਿੱਤਾ, ਕਿਸ ਤਰ੍ਹਾਂ ਦਾ ਆਸ਼ਵਾਸਨ ਪੁਲਿਸ ਪ੍ਰਸ਼ਾਸਨ? ਆਸ਼ਵਾਸਨ ਇਹ ਦਿੱਤਾ ਗਿਆ ਵੀ ਜਿਹੜਾ FIR ਹੋਈ ਹੈ ਉਹਨਾਂ ਦੇ ਮੁਤਾਬਕ ਉਹ ਕਹਿੰਦੇ ਵੀ ਕਈ ਬੰਦੇ ਸਾਡੇ ਮੌਕੇ 'ਤੇ ਨਹੀਂ ਸੀ, ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਫਿਰ ਇਨਵੈਸਟੀਗੇਸ਼ਨ
जो तत् सही हो सामने आने जनता के सामने लिया जतारा बंद उन्हें कह रहे हैं साढ़े को वीडियोग्राफी की हुई है असं सारा देखा उन्होंने मुताबिक भी साढ़े कई बंद प्रेजेंट नहीं लेकिन असं सारा कुछ देखा वेरीफाई करा इनवैसटीगेशन के दौरान जे तत् सामने आए वो मुताबिक अली कार्रवाई होगी बाकी जी प्रोसैस रद्द करने वाली जुडिशियल प्रोसैस है कोर्ट का मामला है असं जो भी होगा सही होगा वह करा ड्यूरिंग इनवैसटीगेशन देखा की सामने आत क्योंकि जल्दी कुछ नहीं कहा जा सकता इतनी जल्दी इनवैसटीगेशन का टाइम लगता है यही भी एक मिनट परचा रद्द हो जाएगा और रद्द करना भी जुडिशियल कोर्ट का काम है कितना समय लग सकता है